65 साल का नौजवान सिख जिन्हें एक ने दो दो गोल्ड मेडल जीते हैं। खैर पहले तो आप वीडियो देख लेने हैं, फिर करते हैं गलबात। गो करनाल के रहने वाले हरियाणा के इस बुजुर्ग ने दो गोल्ड मेडल जीत लिए। अजकल दे नौजवान भी यह कारनामा नहीं कर सके, पर यह बुजुर्ग ने करके दिखा दिता जिहड़ा ना होने वाला। 65 साल की उम्र के लोगों नूं बीपी ते शुगर हो जाता है, पर यह बुजुर्ग बीपी शुगर नूं चुके बाहर मारिया ते अज साडे उन्हां दे गले दे विच तुसीं दो मैडल देख रहे हो। यह वीर जी बुके लैके आए आ ते देखो तुसीं नेपाल दे विच झंडे गड्डे आ ते गलबात भी करांगे। इन्हां दे पुत्र भी बैठे हुए ने गुरबाज सिंह जी ते एक बेटा इन्हां दा गुरजन सिंह अमेरिका दे विच है। पर बड़ी खुशी हुई कि इंडिया दे विच रहिंदे होए करनाल दे इस छोटे जिहे पिंड तों डबरी तों इन्होंने उठ के एडा वड्डा कारनामा नेपाल दे विच कीता। पहली वारी इंटरनेशनल गेम खेलण गए सी, स्टेट लेवल ते खेलदे रहे ने अपने अपने ही हिम्मत नाल, पर अपनी हिम्मत नाल ही ये नेपाल दे विच खेडण वास्ते गए। बड़ी वड्डी गल है। इस बुजुर्ग बारे पहला तां मैं दस रहा कि बड़ियां ही गल्लां ने, बड़ी तगड़ी मेहनत आ। 65 साल की उम्र कोई सोचण च ही बंदा सोच लैंदा है भी क्या गोडे रह गए होने ने, पर नहीं, बुजुर्ग ने दौड़ लगा के 800 मीटर की वह कारनामा कर दिता जिहड़े कि अज्ज दे नौजवान भी नहीं कर सकते। वीर नाल बैठे हुए उन्होंने आ बेटे ने, समझ लो कि जिन्हां ने आ जिहड़े वीर ने जिहड़े बैठे हुए ने जिन्हें गुरजंत सिंह नूं अमेरिका दे विच बहुत सपोर्ट की, कार की दिक्कतां सी, की प्रॉब्लमां सी इंडिया दे विचों वह अमेरिका दे विच गए, यह भी जाणांगे। पहला बापू कोलों जाण लांगे। दो गोल्ड मैडल गले विच पा के बैठे हुए ने, नाल देखो खालसाई सरूप दे विच सिक्खी दा माण वधाया नेपाल दे विच इंटरनेशनल लेवल दे विच। देखो तुसीं बहुत खुशी हुई सानू भी मिल के, पर यह वीडियो तुसीं लोकां तक पहुँचाउणी है, ये तुहाडा काम आ कि होर लोगों को इंस्पिरेशन मिल सके, मोटीवेट हो सकन, साढ़े अज्ज के जो नौजवान नशियां दे विच डुबे हुए आ उतों बहर आ सकन। और ये सिक्खी सरूप का देखो खंडा ला के बापू ने उत्थे वह माण वधाया, और इत्थे नहीं बहुत सारिया गल्लां ने इस वीडियो दे विच आपां उन्हां कोलों ही जाणांगे, उन्हां दे मूँह तों ही सुणांगे कि किवें वह कारनामे नेपाल दे विच उन्हां ने किते आ। पल्लों पैसा ला के गए पर हारे नहीं, जित के आए। कहिंदे छोटा तक मन लिया, कहना वड्डा लैके आए। देखो तुहाडे सामने चीजां पईआं होईआं ने, इह खुशी दी गल आ। बापू जी वाहिगुरू जी का खालसा, वाहिगुरू जी की फतेह। की कहना चाहोगे बापू, अज पहला फतेह बुलाउण ते वी बड़ा माण महसूस हो रहा तुहानूं कि जो कारनामा तुसीं कर दिता बड़ी दूर तक सोचण दी गल है कि अज दे नौजवानां नूं। वेखो जी हुण सारिआं नूं हुण इह प्रेरणा मिलेगी। एक पहलू स्टेट हुंदी है, फिर नैशनल हुंदी है, फिर इंटरनैशनल हुंदी है। बिल्कुल जी, हाँ जी, हुण पहलू स्टेट खेडीए, फिर नैशनल खेडीए, फिर इंटरनैशनल खेडीए। हाँ जी, हुण देखो आपणे जिहड़े पिंड दे ने, इलाके दे ने, हाँ जी, ते ऑल वर्ल्ड जिहड़े गुरसिख ने, सारिआं नूं माण होएगा वी साडा इक गुरसिख इंटरनैशनल खेड गया है। ते वेखो अगो बच्चिआं नूं साडे नूं प्रेरणा मिलेगी वी साडे वी जिहड़ो बजुर्ग ਵੀ ਇੰਟਰਨੈਸ਼ਨਲ ਚ ਗੋਲਡ ਲੈ ਸਕਦੇ ਨੇ ਤਾਂ ਅਸੀਂ ਮਿਹਨਤ ਕਰਕੇ ਕਿਉਂ ਨੀ ਲੈ ਸਕਦੇ। ਬਾਪੂ ਇਹ ਜਿਹੜਾ ਕਾਰਨਾਮਾ ਤੁਸੀਂ ਕੀਤਾ ਹੈ, ਕਦੋਂ ਸਟਾਰਟ ਹੁੰਦੀ ਹੈ ਇਹਦੀ ਮੁਸ਼ਕਲ, ਜਿਹੜੀ ਸਟਾਰਟ ਹੋਣ ਵਾਲੀ ਉਮਰ ਕਿਹੜੀ ਸੀ? ਕਿਉਂਕਿ ਲੋਕ ਸੋਚਦੇ ਹੋਣਗੇ ਕਿ ਬਾਪੂ ਪੰਨੀ ਪਹਿਲਾਂ ਹੀ ਉਮਰ ਚ ਖਿਡਾਰੀ ਹੋਣਾ, ਪਰ ਸਾਨੂੰ ਜੋ ਪਤਾ ਲੱਗਾ ਸੀ ਉਹ ਬੜੀ ਵੱਡੀ ਗੱਲ ਸੀ ਵੀ ਤੁਸੀਂ ਉਸ ਉਮਰ ਚ ਇਹ ਕੰਮ ਗੇਮ ਸਟਾਰਟ ਕੀਤੀ ਜਿਸ ਉਮਰ ਦੇ ਵਿੱਚ ਲੋਕੀ ਡਿੱਗ ਜਾਂਦੇ ਨੇ ਮੰਜਿਆਂ ਦੇ ਉੱਤੇ। ਇਸ ਤਰ੍ਹਾਂ ਜੀ, ਪਹਿਲੂ ਮੈਂ ਕਬੱਡੀ ਖੇਡਦਾ ਹੁੰਦਾ ਪਿੰਡਾਂ ਜਿਵੇਂ ਖੇਡਦੇ ਹੁੰਦੇ ਨੇ, ਉਦੋਂ ਇਹਨਾਂ ਫਿਰ ਗਾਈਡ ਕਰਨ ਵਾਲਾ ਤਾਂ ਹੀ ਸੀ ਨਹੀਂ ਕੋਈ। ਵੈਸੇ ਮਤਲਬ ਸਰੀਰ ਮੇਰਾ ਵਧੀਆ ਸੀ, ਮੈਂ ਕਬੱਡੀ ਦੇ ਵਿੱਚ ਜਦੋਂ ਛੋਟੀ ਮੋਟੀ ਕਬੱਡੀ ਖੇਡਦੇ ਹੁੰਦੇ ਸਾਂ ਅਸੀਂ, ਅਤੇ ਮੇਰੀ ਬਹੁਤ ਵਧੀਆ ਕਬੱਡੀ ਸੀ, ਪਰ ਜੇ ਗਾਈਡ ਕਰਨ ਵਾਲਾ ਨਹੀਂ ਸੀ। ਉਦੋਂ ਬਾਅਦ ਫਿਰ ਅੱਗੋਂ ਬੱਚੇ ਦਾ ਅਸੀਂ ਮੈਂ ਸਕੇਟਿੰਗ ਕਰਦਾ ਸੀ, ਫਿਰ ਸਕੇਟਿੰਗ ਤੋਂ ਉਹਨੂੰ ਸਟੇਡੀਅਮ ਲੈ ਕੇ ਗਿਆ, ਅਤੇ ਉੱਥੇ ਫਿਰ ਲੱਗਾ ਪਤਾ ਵੀ ਸਟੇਡੀਅਮ ਜਿਹੜੀ ਹੈ ਨਾ ਸਕੇਟਿੰਗ ਦੇ ਵਿੱਚ ਇੰਟਰਨੈਸ਼ਨਲ ਤਾਂ ਹੈਗੀ ਹੈ ਗੇਮ, ਪਰ ਓਲੰਪਿਕ 'ਚ ਗੇਮ ਨਹੀਂ ਹੈ। ਫਿਰ ਅਸੀਂ ਸੋਚਿਆ ਵੀ ਇਹਨੂੰ ਉਹਨੂੰ ਮੈਂ ਗ੍ਰਜੈਂਟ ਨਾਲ ਹੀ ਸਲਾਹ ਕੀਤੀ ਇਸਦੇ ਛੋਟੇ ਹੀ, ਆਉਂਦਾ ਮੈਂ ਬੋਕਸਿੰਗ ਕਰ ਲਾਂਗਾ, ਆਉਂਦਾ ਬੋਕਸਿੰਗ ਕਰ ਲਾਂਗਾ, ਬਹੁਤ ਵਧੀਆ ਪ੍ਰੈਕਟਿਸ ਕਰਾਉਂਦਾ ਸੁਰਿੰਦਰ ਕੋਸ਼ੀ ਉੱਤੇ, ਅਤੇ ਉਹ ਫਿਰ ਉੱਥੇ ਬੋਕਸਿੰਗ ਸਟਾਰਟ ਕਰ ਦਿੱਤੀ ਉਹਦੀ। ਹਾਂਜੀ, ਉੱਥੋਂ ਫਿਰ ਮੈਂ ਵੀ ਸਟਾਰਟ ਕਰਤੀ, ਜਿਵੇਂ ਆਪਣਾ ਸਟੇਡੀਅਮ ਉਹਨੂੰ ਬੋਕਸਿੰਗ ਛੱਡਣਾ, ਮੈਂ ਆਪਣਾ ਗਰਾਊਂਡ 'ਚ ਆਪਣਾ ਪ੍ਰੈਕਟਿਸ ਕਰਦੇ ਰਹਿਣਾ। ਨਾਲ ਤੁਸੀਂ ਵੀ ਉਸ ਟਾਈਮ ਪ੍ਰੈਕਟਿਸ ਸਟਾਰਟ ਕੀਤੀ, ਇੱਕ ਬੱਚੇ ਤੋਂ ਤੁਹਾਨੂੰ ਇਨਸਪੀਰੇਸ਼ਨ ਮਿਲੀ ਵੀ ਤੁਸੀਂ ਵੀ ਗੇਮ ਖੇਡ ਸਕਦੇ ਹੋ। ਹਾਂਜੀ ਹਾਂਜੀ ਹਾਂਜੀ, ਉੱਥੋਂ ਫਿਰ ਸਟਾਰਟਿੰਗ ਕੀਤੀ, ਅਤੇ ਉੱਥੋਂ ਫਿਰ ਆਪਾਂ ਮੈਂ 2 ਵਾਰਾਂ 21 ਕਿਲੋਮੀਟਰ ਇੱਥੇ ਇਹ ਆਪਣਾ ਮੈਰਾਥਨ ਵੀ ਇੱਥੇ ਲਾਈ, ਆਪਾਂ ਦਿੱਲੀ ਲਾਈਏ। ਅੱਛਾ ਜੀ, ਹਾਂਜੀ ਹਾਂਜੀ ਹਾਂਜੀ। ਹੋਰ ਤੁਸੀਂ ਕਿੰਨੀਆਂ ਗੇਮਾਂ ਦੇ ਵਿੱਚ ਗੋਲਡ ਮੈਡਲ, ਇਸ ਤੋਂ ਪਹਿਲਾਂ ਕਿੰਨੀ ਕਿਹੜੀ ਕਿਹੜੀ ਗੇਮਾਂ ਖੇਡੀਆਂ ਤੁਸੀਂ, ਮਤਲਬ ਕਿ ਜਿਨ੍ਹਾਂ 'ਚ ਤੁਸੀਂ ਮੈਡਲ ਜਿੱਤੇ ਆ? ਮੈਂ ਗੇਮਾਂ ਮਤਲਬ ਐਥਲੈਟਿਕ ਦੇ ਵਿੱਚ ਹੀ ਹਾਂ, ਮੈਂ ਰੇਸ 'ਚ ਵੀ ਹਾਂ, ਮੈਂ ਮਤਲਬ
ਆਪਣਾ ਸ਼ੋਟ ਪੁੱਟ ਵੀ ਕਰ ਲੈਂਦਾ, ਹੈਮਰ ਥਰੋ ਕਰ ਲੈਂਦਾ, ਜੈਵਲਿਨ ਥਰੋ ਕਰ ਲੈਂਦਾ, ਮਤਲਬ ਇਹਦੇ 'ਚ ਭਾਗ ਮਤਲਬ ਦੋ 'ਚ ਹੀ ਲੈ ਸਕਦਾ ਬੰਦਾ ਜਿਹੜੀ ਗੇਮ ਹੀ ਹੈ ਵੇ, ਤੇ ਲੈਟਿਕ ਦੇ ਮਤਲਬ ਦੋ ਦੋ ਜਿਹੜਾ ਨੈਸ਼ਨਲ ਤਿਕਰਾਂ ਤੇ ਵੀ ਤਿੰਨ 'ਚ ਭਾਗ ਲੈ ਸਕਦਾ, ਜਿਹੜਾ ਇੰਟਰਨੈਸ਼ਨਲ 'ਚ ਦੋ 'ਚ ਭਾਗ ਲੈ ਸਕਦਾ। ਦੇਖਿਆ ਜਾਏ ਤੇ ਅੰਕਲ ਜੀ ਦੇਖਿਆ ਜਾਏ ਤੇ ਹਮੇਸ਼ਾ ਦੇਖਿਆ ਜਾਂਦਾ ਹੈ ਕਿ ਸਮਾਜ ਦੇ ਵਿੱਚ ਪੁੱਤ ਤੂੰ ਪਿਓ ਤੂੰ ਪੁੱਤ ਸਿੱਖਦਾ, ਪਰ ਤੁਸੀਂ ਪੁੱਤ ਤੂੰ ਪਿਓ ਸਿੱਖਿਆ, ਫਿਰ ਉਸ ਤੋਂ ਬਾਅਦ ਤੁਸੀਂ ਜਿਹੜੀ ਕਾਮਯਾਬੀ ਉਹਨੂੰ ਤੁਸੀਂ ਪਹਿਲਾਂ ਅਗਾਂਹ ਲੰਘ ਗਏ ਤੁਸੀਂ। ਬਸ ਇਹ ਤੇ ਮਹਾਰਾਜ ਕਿਰਪਾ ਕੀਤੀ ਹੈ, ਗੁਰੂ ਦਾ ਹੱਥ ਸੀ ਇਹ 'ਚ, ਹਾਂਜੀ, ਤੇ ਉਹਨੇ ਕਿਰਪਾ ਕੀਤੀ ਹੈ ਤੇ ਬਈ ਵੇਖੋ ਇੰਟਰਨੈਸ਼ਨਲ 'ਚ ਗੋਲਡ ਆ ਗਿਆ ਤੇ ਸਿੱਖ ਕੌਮ ਦਾ ਇੱਕ ਨਾਮ ਰੋਸ਼ਨ ਹੋਇਆ, ਹਾਂਜੀ, ਬਹੁਤ ਵੱਡੀ ਗੱਲ। ਜਿਹੜਾ ਉੱਥੇ ਦਾ ਐਕਸਪੀਰੀਅੰਸ ਰਿਹਾ, ਜਿਵੇਂ ਤੁਸੀਂ ਤਿਆਰੀ ਕਰਨ ਦਾ ਜਿਹੜਾ ਮੇਨ ਆਉਂਦਾ ਵੀ ਤੁਸੀਂ ਤਿਆਰੀ ਕਿੱਦਾਂ ਕਰਦੇ ਰਹੇ ਹੋ, ਸਮਾਂ ਕਿੱਦਾਂ ਦਿੰਦੇ ਰਹੇ ਹੋ, ਕਿੰਨੇ ਘੰਟੇ ਪ੍ਰੈਕਟਿਸ ਕਰਦੇ ਹੋ ਰੋਜ਼ ਸਵੇਰੇ, ਘਰ ਦੇ ਕੰਮ ਵੀ ਹੁੰਦੇ ਆ, ਤੁਹਾਡੇ ਰਿਜ਼ਿਊਮੇ ਵੀ ਹੁੰਦੇ ਆ, ਲਾਈਫ ਜਿਹੜਾ ਗ੍ਰਸਤੀ ਜੀਵਨ ਵਾਲਾ ਪਰਸਨ ਹੁੰਦਾ ਉਹਦੇ ਆਪਣੇ ਰਿਜ਼ਿਊਮੇ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਤੁਹਾਡੇ ਵਰਗੇ ਬੰਦੇ ਤਾਂ ਪੰਚਾਇਤਾਂ ਦੇ ਵਿੱਚ ਜਾਂਦੇ ਆ ਜਾਂ ਕਿਸੇ ਅਥੜੇ ਤੇ ਬੈਠ ਕੇ ਡਿਸਕਸ ਕਰਦੇ ਹੁੰਦੇ ਆ ਰਾਜਨੀਤਿਕ ਸਮਾਜਿਕ, ਪਰ ਤੁਸੀਂ ਉਹ ਚੀਜ਼ਾਂ ਤੋਂ ਬਾਹਰ ਆ ਕੇ ਇਹ ਕੰਮ ਕੀਤਾ, ਬੜਾ ਹੀ ਅਲੱਗ ਹੈ। ਇਸ ਤਰ੍ਹਾਂ ਜੀ ਮੇਰਾ ਟਾਈਮ ਹੈ ਸਵੇਰੇ 2 ਵਜੇ ਉੱਠਣ ਦਾ, ਸਵੇਰੇ 2 ਵਜੇ ਉੱਠਣਾ ਹੈ, ਆਪਣਾ ਪਹਿਲੂ ਨਿਤਨੇਮ ਕਰਨਾ ਹੈ, ਹਾਂਜੀ, ਨਿਤਨੇਮ ਕਰਨਾ, ਗੁਰਦੁਆਰਾ ਸਾਹਿਬ ਜਾਣਾ ਹੈ, ਪ੍ਰਕਾਸ਼ ਕਰਨਾ ਹੈ ਮਹਾਰਾਜ ਦਾ, ਉਦੋਂ ਬਾਅਦ ਫਿਰ ਆ ਕੇ ਫਿਰ ਮੈਂ ਆਪਣਾ ਤਿਆਰੀ ਕਰਕੇ ਤੇ ਮੈਂ ਫਿਰ ਤੁਰ ਜਾਣਾ ਆਪਣਾ ਪ੍ਰੈਕਟਿਸ ਤੇ, ਫਿਰ ਮੇਰੀ 2 ਘੰਟੇ ਪ੍ਰੈਕਟਿਸ ਹੈ, ਹਾਂ, 2 ਘੰਟੇ ਪ੍ਰੈਕਟਿਸ ਕਰਕੇ ਫਿਰ ਆਪਣਾ ਵੀ ਕਾਰੋਬਾਰ ਆਪਣਾ ਰੱਖੀਆਂ ਨੇ ਮੱਝ, ਦੁੱਧ ਦੁੱਧ ਚੋਗੇ ਲਿਆਈਦਾ, ਜੋ ਵੀ ਆਪਣਾ ਥੋੜਾ ਬਾਲਾ ਕੰਮ ਕਰੀਦਾ। ਬਾਬੂ ਦੇਖਿਆ ਜਾਏ ਤੇ ਥਰੋ ਕਰਤਾ ਹਨਾ, ਬੜੀ ਵੱਡੀ ਗੱਲ ਹਨਾ, ਤੇ ਉਹ ਖਾਂਦੇ ਕੀ ਹੋਇਆ ਹੋਜਾ ਤੁਸੀਂ ਇਸ ਤਰ੍ਹਾਂ ਜੀ? ਬਿਲਕੁਲ ਜੀ, ਦਿਨੀ ਤੇ ਫਿਰ ਗੋਡੇ ਸਰੀਰ ਤੁਹਾਡਾ ਰਹਿ ਜਾਏਗਾ, ਵੇਖੋ ਜਿਵੇਂ ਆਪਣਾ ਤੁਸੀਂ ਲਓਗੇ ਤੇ ਇਸ ਤਰ੍ਹਾਂ ਵੀ ਰਾਤ ਨੂੰ ਆਪਣਾ ਛੋਲੇ ਭਿਉਂ ਲਈਦੇ ਨੇ, ਬਦਾਮ ਅੰਜੀਰ ਇਹੋ ਜਿਹੀ ਚੀਜ਼ਾਂ ਭਿਉਂ ਕੇ ਇੱਕ ਮਤਲਬ ਤੇ ਉਹ ਸਵੇਰੇ ਫਿਰ ਉਹ ਲਈਦੇ ਨੇ, ਹਾਂਜੀ, ਥੋੜ੍ਹਾ ਜਿਹਾ ਪਹਿਲੂ ਲੈ ਲਈਦਾ, 1 ਕਿੱਲਾ ਲਿਆ, ਥੋੜ੍ਹਾ ਜਿਹਾ ਉਹ ਲੈ ਕੇ ਪ੍ਰੈਕਟਿਸ 'ਚ ਤੁਰ ਗਿਆ, ਫਿਰ ਆ ਕੇ ਫਿਰ ਲਈਦਾ, ਤੇ ਉਹ ਇਹ ਵੀ ਜੇ ਖਾਣਾ ਤੇ ਪਏਗਾ ਨਾ ਤੇ ਜੇ ਨਹੀਂ ਪ੍ਰੈਕਟਿਸ ਕਰਨੀ, ਟਫ ਪ੍ਰੈਕਟਿਸ ਕਰਨੀ ਹੈ, ਜੇ ਇੰਟਰਨੈਸ਼ਨਲ ਗੋਲਡ ਲੈਣਾ ਤੇ ਫਿਰ ਉਹਨੂੰ ਡਾਈਟ ਵੀ ਤੇ ਚਾਹੀਦੀ ਹੈ ਨਾ ਉਹਨੂੰ। ਬਿਲਕੁਲ ਜੀ ਅੰਕਲ ਜੀ, ਜਿਵੇਂ ਤੁਸੀਂ ਜਦੋਂ ਉੱਥੇ ਜਦੋਂ ਦੌੜ ਲਾਈ, ਜਦੋਂ ਤੁਸੀਂ ਉਸ ਕੰਪੀਟੀਸ਼ਨ ਦੇ ਵਿੱਚ ਸੀ ਤੇ ਕਿੰਨਾ ਕੁ ਟਫ ਸੀ, ਕਿੰਨਾ ਕੁ ਮੁਸ਼ਕਲ ਸੀ, ਕਿੰਨੇ ਕੁ ਪਰਸਨਾਂ ਤੁਸੀਂ ਡਿਫੀਟ ਕੀਤਾ ਤੇ ਅੱਗੇ ਲੰਘ ਕੇ ਤੁਸੀਂ ਜਿੱਤ ਪ੍ਰਾਪਤ ਕੀਤੀ? ਵੇਖੋ ਉਹਦੇ ਗਿਣਤੀ ਤੇ ਉੱਥੇ ਕੀਤੀ ਨਹੀਂ ਜਾਂਦੀ, ਵੇਖੋ ਵੀ ਉਹ ਇੰਟਰਨੈਸ਼ਨਲ ਸੀ ਵੀ ਪਲੇਅਰ ਦੀ ਗਿਣਤੀ ਤਾਂ ਹੁੰਦੀ ਨਹੀਂ, ਹੈਡਮੋਨ ਜਿਹੜਾ ਸਾਡਾ ਜਿਹੜਾ ਮੇਰੇ ਜਿਹੜਾ ਪਿੱਛੇ ਸੀ। ਨੌਜਵਾਨ ਵੀ ਦੇਖਦੇ ਹੋਣਗੇ ਵੀਡੀਓ ਨੂੰ, ਉਹ ਵੀ ਉਹਨਾਂ ਦੇ ਮਨ ਚ ਆਉਂਦਾ ਨਾ ਬਾਪੂ ਇਹੋ ਜਿਹਾ ਖਾਂਦਾ ਕੀ ਹੈ ਜਿਹੜਾ ਕਿ ਇੰਨੀ ਦੌੜ ਕੱਢਿਆ, 800 ਮੀਟਰ ਦੀ ਦੌੜ ਲਾ ਲਈ ਤੇ ਉਹ ਅੱਗੇ ਨੂੰ ਅੱਗੇ ਲੰਘਣ ਹੋਇਆ ਸੀ, ਬਸ ਥੋੜਾ ਜਿਹਾ ਫਰਕ ਰਹਿ ਗਿਆ, ਮੇਰਾ ਗੋਲਡ ਆ ਗਿਆ, ਉਹਦਾ ਸਿਲਵਰ ਆ ਗਿਆ, ਪਰ ਦੂਜੇ ਦਾ ਸਿਲਵਰ ਆ ਜਾਂਦਾ, ਸਿਲਵਰ ਆ ਜਾਂਦਾ ਫਿਰ ਉਹ ਗੱਲ ਨਹੀਂ ਸੀ ਬੰਨੀ, ਵੀ ਜਿਹੜਾ ਇੰਡੀਆ ਦਾ ਚੈਂਪੀਅਨ ਬੰਨਾ ਉਹ ਬੜੀ ਵੱਡੀ ਗੱਲ ਹੈ, ਤੇ ਸਿਲਵਰ ਆਉਣਾ ਤੇ ਫਿਰ ਉਹ ਥੋੜਾ ਜਿਹਾ ਥੋੜਾ ਨੀਵਾਂ ਹੋ ਜਾਂਦਾ, ਮੈਡਲ ਤੇ ਮੈਡਲ ਹੀ ਵੈਸੇ, ਇੰਟਰਨੈਸ਼ਨਲ ਚ ਮੈਡਲ ਭਾਜੇ ਬਰੋਂਜ਼ ਵੀ ਆ ਜਾਏ ਉਹਦੀ ਬੜੀ ਵੱਡੀ ਗੱਲ ਹੈ, ਪਰ ਜਿਹੜੀ ਗੋਲਡ ਇੰਡੀਆ ਦਾ ਚੈਂਪੀਅਨ ਬੰਨਾ, ਹੁਣ ਜਿਹੜੀ ਸਿੱਖ ਕੌਮ ਦਾ ਇੰਨਾ ਵੱਡਾ ਨਾਮ ਰੋਸ਼ਨ ਹੋਇਆ ਤੇ ਉਹ ਇੰਟਰਨੈਸ਼ਨਲ ਗੋਲਡ ਕਰਕੇ ਫਿਰ ਹੋਰ ਦਾ ਚੈਂਪੀਅਨ ਬਣ ਗਿਆ, ਚੈਂਪੀਅਨ ਕਰਕੇ ਹੋਰ ਹੁਣ ਪ੍ਰੇਰਣਾ ਮਿਲੇਗੀ ਸਾਡੇ ਸਿੰਘਾਂ ਨੂੰ ਆਪਣਾ, ਬਾਕੀ ਨਾਲੇ ਅਸੀਂ ਸਾਡੀ ਤੇ ਕੌਮ ਹੈ, ਸਾਡਾ ਸਿਸਟਮ ਹੀ ਇਹੋ ਜਿਹਾ ਵੀ ਏਕ ਨੂਰ ਤੇ ਸਭ ਜਾ ਉੱਜਿਆ, ਕੌਣ ਭਣੇ ਕੌਣ ਮੰਦੇ। ਬਿਲਕੁਲ ਜੀ, ਤੁਸੀਂ ਮੈਂ ਇੱਕ ਚੀਜ਼ ਉੱਥੇ ਖਾਸ ਦੇਖੀ, ਤੁਸੀਂ ਵੀਡੀਓ ਵੀ ਮੈਨੂੰ ਦਿਖਾਈ ਆ ਕਿ ਜਿਹਦੇ 'ਚ ਤੁਸੀਂ ਲੋਕ ਤਾਂ ਜੋ ਖਿਡਾਰੀਆਂ ਨੂੰ ਜਿਹੜੇ ਮੇਨ ਹੈੱਡ ਹੁੰਦੇ ਆ ਜਿਹੜੇ ਉੱਥੇ ਜਿਹੜੇ ਮੇਨ ਗੈਸਟ ਹੁੰਦੇ ਆ ਉਹ ਸਨਮਾਨਿਤ ਕਰਦੇ ਆ, ਪਰ ਆਪਾਂ ਵੀਡੀਓ ਦੇ ਵਿੱਚ ਦੇਖਿਆ ਤੁਸੀਂ ਸਨਮਾਨਿਤ ਕਰ ਰਹੇ ਸੀ ਉਹਨਾਂ ਨੂੰ, ਉਹ ਕਿੱਦਾਂ ਹੋਇਆ? ਵੇਖੋ ਉਹ ਇਸ ਤਰ੍ਹਾਂ ਵੀ ਜਿਵੇਂ ਹੁਣ ਆਪਣਾ ਉਹ ਆਉਂਦੇ ਨੇ ਉਹਨਾਂ ਨੂੰ ਮਤਲਬ ਇਸ ਗੱਲ ਦਾ ਉਹਨਾਂ ਨੂੰ ਪਤਾ ਸੀ ਵੀ ਇਹ ਮਤਲਬ ਜਿਹੜੀ ਇਹ ਪੱਗ ਹੈ ਨਾ ਇਹ ਗੁਰੂ ਗੋਬਿੰਦ ਸਿੰਘ ਦੀ ਪੱਗ ਹੈ, ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਜਦੋਂ ਸੀਸ ਦਿੱਤਾ ਤੇ ਉਹ ਮਤਲਬ ਜਿਹੜੇ ਜਿਹੜੇ ਪੁਰਾਣੇ ਨੇ ਨਾ ਜਿਹੜੇ ਬਜ਼ੁਰਗ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਨੇਪਾਲ ਵਾਲਿਆਂ ਨੂੰ ਪਤਾ, ਮੈਂ ਦੇਖਿਆ ਵੀ ਨਹੀਂ ਪਤਾ ਉਹਨਾਂ ਨੂੰ, ਪਤਾ ਸੀ ਵੀ ਉੱਥੇ ਉਹਨਾਂ ਸੀਸ ਦਿੱਤਾ ਤੇ ਉਹ ਹਿੰਦ ਦਾ ਹਿੰਦੀ ਚਾਦਰ ਉਹਨਾਂ ਧਰਮ ਚ ਆਇਆ, ਤੇ ਉਹ ਆਉਂਦੇ ਨੇ ਵੀ ਸਾਡਾ ਦਿਲ ਕਰਦਾ ਹੈ ਜਿੱਥੋਂ ਸਿੱਖ ਗੁਰੂ ਦਾ ਸਿੱਖ ਲੰਘ ਜਾਂਦਾ ਨਾ ਅਸੀਂ ਮੱਟੀ ਚੁੱਕ ਕੇ ਮੱਥੇ ਨੂੰ ਲਾਈਏ, ਇੱਕ ਸਿੰਘ ਉਹ ਮਿਲਿਆ ਮੈਨੂੰ ਉੱਥੇ ਨੇਪਾਲੀ, ਆਉਂਦੇ ਵੀ ਸਾਨੂੰ ਇਹਦਾ ਮਤਲਬ ਸਾਨੂੰ ਇੰਨਾ ਉਹਨਾਂ ਪਿਆਰ ਬਖਸ਼ਿਆ। ਹਾਂਜੀ ਹਾਂਜੀ, ਤਾਂ ਕਰਕੇ ਤੁਹਾਡਾ ਦਮਾਲਾ ਦੇਖ ਕੇ ਤੁਹਾਡੀ ਦਸਤਾਰ ਦੇਖ ਕੇ ਉਹਨਾਂ ਨੇ ਪਹਿਲਾਂ ਤੁਹਾਨੂੰ ਸਨਮਾਨਿਤ ਕੀਤਾ, ਫਿਰ ਤੁਸੀਂ ਦੂਸਰੇ ਖਿਡਾਰੀ ਨੂੰ ਮੈਡਲ ਪਾਉਣ ਦਾ ਸਨਮਾਨ ਮਤਲਬ ਤੁਹਾਨੂੰ ਇੱਕ ਮੌਕਾ ਮਿਲਿਆ। ਬਾਕੀ ਇਸ ਤਰ੍ਹਾਂ ਹੁੰਦਾ ਨਹੀਂ, ਜਿਹੜਾ ਮਤਲਬ ਜਿਹੜਾ ਜਿਹੜਾ ਪਲੇਅਰ ਹੁੰਦਾ ਨਾ ਉਹ ਮਤਲਬ ਉਹਨੂੰ ਉਹ ਪਲੇਅਰ ਦੇ ਵਿੱਚ ਪਲੇਅਰ ਦੇ ਹਿਸਾਬ ਨਾਲ ਹੀ ਹੁੰਦਾ, ਪਰ ਉਹਨਾਂ ਨੇ ਮੈਨੂੰ ਇੰਨਾ ਹੀ ਮਤਲਬ ਸਨਮਾਨਿਤ, ਉਹਨਾਂ ਆਖਿਆ ਵੀ ਤੁਸੀਂ ਸਨਮਾਨਿਤ ਕਰੋਗੇ, ਤੇ ਫਿਰ ਜਿਹੜੇ ਖਿਲਾੜੀ ਸਨ ਫਿਰ ਖਿਲਾੜੀਆਂ ਨੇ ਮੇਰੇ ਨਾਲ ਬੜੀਆਂ ਫੋਟੋ ਖਿਚਾਈਆਂ ਦੇ ਵਿੱਚ, ਪਲੇਅਰ ਦੇ ਹਿਸਾਬ ਨਾਲ ਹੀ ਹੁੰਦਾ, ਪਰ ਉਹਨਾਂ ਨੇ ਮੈਨੂੰ
ਇੰਨਾ ਹੀ ਮਤਲਬ ਸਨਮਾਨਿਤ, ਉਹਨਾਂ ਆਖਿਆ ਵੀ ਤੁਸੀਂ ਸਨਮਾਨਿਤ ਕਰੋਗੇ। ਤੇ ਫਿਰ ਜਿਹੜੇ ਖਿਲਾੜੀ ਸਨ, ਫਿਰ ਖਿਲਾੜੀਆਂ ਨੇ ਮੇਰੇ ਨਾਲ ਬੜੀਆਂ ਫੋਟੋ ਖਿਚਾਈਆਂ, ਕੁੱਟ ਕੇ ਨਾਲ ਲਾ ਲਾ ਕੇ, ਵੇਖੋ ਮੇਰਾ ਮੈਲ ਭਰਿਆ ਪਿਆ, ਵੇਖੋਗੇ ਨਾ ਤੁਸੀਂ, ਤੇ ਤੁਸੀਂ ਅੱਗੇ ਬਾਕੀ ਵੀ ਜਿਹੜੇ ਜਿੰਨੇ ਜਿਹੜੇ ਜਿੱਤੇ, ਜਿਹਨਾਂ ਦੇ ਮੈਡਲ ਆਏ, ਜਿਹਨਾਂ ਦੇ ਨਹੀਂ ਵੀ ਮੈਡਲ ਆਏ, ਉਹਨਾਂ ਵੀ ਮੇਰੇ ਨਾਲ ਫੋਟੋ ਖਿਚਾਈਆਂ। ਜਿਹੜੀ ਮਤਲਬ ਉੱਥੇ ਵੀ ਲੜਕੀਆਂ ਵੀ ਸਨ, ਵਡੇਰੀਆਂ ਵੀ ਸਨ, ਸਾਰੇ ਹੀ ਸਨ, ਸਾਰਿਆਂ ਨੇ ਖਿਚਾਈਆਂ, ਵੇਖੋ ਮੇਰਾ ਫੋਨ ਭਰਿਆ ਪਿਆ। ਹਾਂਜੀ, ਬੜੀ ਖੁਸ਼ੀ ਨਾਲ ਵੀ ਗੁਰੂ ਦਾ ਸਿੱਖ। ਜਿੱਥੇ ਇੱਕ ਗੋਲਡ ਮੈਡਲ ਲੈਣ ਗਏ ਸੀ, ਉੱਥੋਂ ਦੋ ਲੈ ਕੇ ਆ ਗਏ। ਹਾਂਜੀ ਹਾਂਜੀ, ਵੇਖੋ ਮਹਾਰਾਜ ਦਾ ਹੱਥ ਸੀ, ਉਹਦਾ ਹੱਥ ਸੀ ਮੇਰੇ ਉੱਤੇ, ਕਿਰਪਾ ਕੀਤੀ ਮਹਾਰਾਜ ਨੇ। ਮਤਲਬ ਕਿ ਤੁਹਾਡਾ ਜਿਹੜੀ ਦਿਨ ਦੀ ਚਰਿਆ, ਦਿਨ ਦਾ ਜਿਹੜਾ ਸ਼ਡਿਊਲ ਆ ਨਾ, ਉਹ ਰੱਬ ਦੇ ਨਾਂ ਤੋਂ ਸਟਾਰਟ ਹੁੰਦਾ ਤੇ ਸਮਾਪਤੀ ਵੀ ਰੱਬ ਦੇ ਨਾਂ ਤੇ ਹੁੰਦੀ, ਕਿ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਵਾ, ਕਿ ਵੀ ਜਿਹੜੀ ਤੁਹਾਡੇ ਚ ਸਮਰੱਥਾ ਆਈ, ਸ਼ਕਤੀ ਆਈ, ਉਹ ਮਹਾਰਾਜ ਦੀ ਕਿਰਪਾ ਨਾਲ ਹੋਈ। ਬਸ ਇਹ ਗੁਰੂ ਸਾਹਿਬ ਮਹਾਰਾਜ ਜੀ ਜਿਹੜੀ ਉਸ ਤੋਂ ਹੀ ਕਰਾਉਣ ਵਾਲਾ, ਅਸੀਂ ਤੇ ਇੱਕ ਉਹਦੇ ਚਰਨਾਂ ਦੇ ਉਹ ਹਾਂ, ਆਹ ਚਰਨਾਂ ਦੀ ਧੂੜ ਹਾਂ ਅਸੀਂ, ਅਸੀਂ ਉਹ ਹੀ ਕਿਰਪਾ ਕਰਨ ਵਾਲੇ ਨੇ ਸੱਚੇ ਪਾਤਸ਼ਾਹ ਨੇ, ਜਿਹੜਾ ਮੇਰੇ ਤੇ ਸਿਰ ਮਿਹਰ ਭਰਿਆ ਹੱਥ ਰੱਖ ਕੇ ਇੰਟਰਨੈਸ਼ਨਲ ਚ, ਉਹ ਉਹ ਉਸਤਤ ਉਹਦੀ ਹੈ, ਉਹ ਗੁਰੂ ਦੀ ਉਸਤਤ ਹੈ। ਆਉਣ ਵਾਲੇ ਟਾਈਮ ਚ ਫਿਰ ਹੋਰ ਕਾਰਨਾਮੇ ਕੀ ਕਰੋਗੇ ਬਾਪੂ ਜੀ? ਬਈ ਕੋਸ਼ਿਸ਼ ਆ ਕਰਾਂਗੇ, ਸਾਡਾ ਗੁਰੂ ਦਾ ਹੱਥ ਰਹੇ, ਅਸੀਂ ਅੱਗਾਂ ਵੀ ਮੈਡਲ ਲਈਏ, ਕਿ ਚੀਨ ਦੀ ਵੀ ਹੈਗਾ, ਚੀਨ ਚ ਹੋਣੀ ਹੈ। ਹਾਂਜੀ ਫਿਰ, ਹਾਂ ਕੋਸ਼ਿਸ਼ ਕਰਾਂਗੇ। ਹਾਂਜੀ ਹਾਂਜੀ, ਕੋਸ਼ਿਸ਼ ਕਰਾਂਗੇ, ਉੱਥੇ ਵੀ ਪਹੁੰਚਾਂਗੇ। ਕਿਉਂਕਿ ਬਾਪੂ ਜੀ ਦੇਖੋ, ਇਸ ਏਰੀਆ ਦੇ ਵਿੱਚ, ਉਸ ਪਿੰਡਾਂ ਦੇ ਵਿੱਚ ਤੁਸੀਂ ਇਕੱਲੇ ਹੀ ਬਜ਼ੁਰਗ ਹੋ ਮੇਰੇ ਹਿਸਾਬ ਨਾਲ, ਜਿਸ ਇਸ ਉਮਰ ਦੇ ਗੇਮ ਖੇਡ ਰਹੇ ਹੋ, ਹੋਰ ਤੇ ਕੋਈ ਲੱਭਦਾ ਹੀ ਨਹੀਂ ਸਾਨੂੰ, ਪਰ ਇਸ ਏਰੀਆ ਦੇ ਵਿੱਚ ਤੁਸੀਂ ਫਿਰ ਕਿਵੇਂ ਦਾ ਮਹਿਸੂਸ ਹੋਇਆ, ਲੋਕਾਂ ਨੇ ਤੁਹਾਡੇ ਪ੍ਰਤੀ ਕਿੱਦਾਂ ਦੇ, ਮਤਲਬ ਕਿ ਅੱਗੂ ਜਿਵੇਂ ਮਿਲਦੇ ਆ, ਕੀ ਕਹਿੰਦੇ ਆ ਮਿਲ ਕੇ, ਵੀ ਆ ਯਾਰਾ ਕਰਤਾ ਕਮਾਲ ਹੈ? ਇਸ ਤਰ੍ਹਾਂ ਵੀ ਉਹ ਬੜੇ ਖੁਸ਼ ਹੁੰਦੇ ਨੇ। ਇੱਕ ਸਾਡਾ ਛੋਟਾ ਜਿਹਾ ਪਿੰਡ ਡਬਰੀ ਹੈ, ਡਬਰੀ ਦਾ ਹੁਣ ਆਲ ਵਰਲਡ ਚ ਨਾਮ ਆਉਂਦਿਆ, ਆਲ ਵਰਲਡ ਚ ਹੁਣ ਸਾਰੀ ਖਬਰ ਜਾਣੀ, ਆਲ ਵਰਲਡ ਚ ਵੀ ਬਿੰਦਰ ਸਿੰਘ ਵੀ ਕਰਾਇਆ, ਉਹ ਇੰਟਰਨੈਟ ਜਿੱਤਿਆ, ਉਹ ਫਿਰ ਡਬਰੀ ਦਾ ਵੀ ਨਾਮ ਦੇ ਵਿੱਚ ਆ ਗਿਆ ਨਾ, ਡਬਰੀ ਵੀ ਇੱਕ ਡਬਰੀ ਦੀ ਵੀ ਸ਼ਾਨ ਬਣ ਗਈ ਹੈ। ਬਿਲਕੁਲ, ਇਹ ਡਬਰੀ ਦੀ ਵੀ ਇੱਕ ਸ਼ਾਨ ਬਣ ਗਈ ਹੈ, ਵੀ ਮਤਲਬ ਇੰਟਰਨੈਟ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ, ਤੇ ਕਰਨਾਲ ਦੀ ਵੀ ਸ਼ਾਨ ਹੈ। ਹਾਂਜੀ ਹਾਂਜੀ, ਮੈਂ ਤੁਹਾਡਾ ਪੁੱਤ ਵੀ ਉੱਥੇ ਜਦੋਂ ਗੇਮ ਚ ਜਾਂਦਾ ਤੇ ਉਹ ਵੀ ਨਿਸ਼ਾਨ ਸਾਹਿਬ ਨਾਲ ਲੈ ਕੇ ਜਾਂਦਾ, ਇੱਥੇ ਤੁਸੀਂ ਮੱਥੇ ਦਾ ਲਾ ਕੇ ਜਾਂਦੇ ਹੋ। ਹਾਂ ਹਾਂਜੀ ਬਿਲਕੁਲ ਜੀ ਬਿਲਕੁਲ, ਇਹ ਤੇ ਸਾਡਾ ਨਿਸ਼ਾਨ ਨਾਲ ਰਹਿ ਗਿਆ ਨਾ, ਗੁਰਸਿੱਖ ਦਾ ਨਿਸ਼ਾਨ ਨਾਲ ਹੈ। ਹਾਂਜੀ ਹਾਂਜੀ ਹਾਂਜੀ, ਦੇਖੋ ਦੋ ਮੈਡਲਸ ਨੇ, ਇਹ ਬੜਾ ਮਾਣ ਹੁੰਦਾ ਹੈ। ਮੈਡਲਸ ਕੋਈ ਛੋਟੀ ਮੋਟੀ ਮਤਲਬ ਕਿ ਮਿਹਨਤ ਨਾਲ ਨਹੀਂ ਮਿਲਿਆ, ਜ਼ਿੰਦਗੀ ਦੇ ਇਸ ਸਫ਼ਰ ਦੇ ਵਿੱਚ, ਇਸ ਉਮਰ ਦੇ ਵਿੱਚ ਇਹਨਾਂ ਨੇ ਸਮਾਂ ਕੱਢਿਆ ਆਪਣੀ ਜ਼ਿੰਦਗੀ ਦਾ, ਆਪਣੇ ਪਰਿਵਾਰ ਨੂੰ ਸਮਾਂ ਸੈਕਰੀਫਾਈਸ ਕਰਕੇ। ਤਿਆਗ ਬਹੁਤ ਵੱਡਾ ਹੁੰਦਾ ਹੈ ਜਿਹੜਾ ਇਹਨੇ ਕੀਤਾ। ਸਭ ਤੋਂ ਪਹਿਲਾਂ ਤੇ ਸਰਦਾਰ ਜੀ ਨੂੰ ਬਹੁਤ ਬਹੁਤ ਮੁਬਾਰਕ ਹੋਵੇ ਕਿ ਉਹਨਾਂ ਨੇ 65 ਸਾਲ ਦੀ ਉਮਰ ਦੇ ਵਿੱਚ ਨੇਪਾਲ ਦੇ ਵਿੱਚ ਇੱਕ ਨਹੀਂ ਦੋ ਦੋ ਗੋਲਡ ਮੈਡਲ ਜਿੱਤੇ ਆ, ਦੋ ਦੋ ਖਾਲਸੇ ਦੇ ਝੰਡੇ ਗੱਡੇ ਆ। ਦੇਖੋ ਜੀ, 65 ਸਾਲ ਦੀ ਉਮਰ ਦੇ ਵਿੱਚ ਸਾਡੇ ਬਜ਼ੁਰਗ ਜਿਹੜੇ ਉਹ ਮੰਜੀ ਤੇ ਬਹਿ ਜਾਂਦੇ ਆ ਔਰ ਹਿੱਲਣਾ ਪਸੰਦ ਨਹੀਂ ਕਰਦੇ, ਹੱਥ ਦੇ ਵਿੱਚ ਡੰਡਾ ਫੜ ਲੈਂਦੇ ਆ ਔਰ ਜਿੱਥੇ ਵੀ ਜਾਣਾ ਹੋਵੇ ਤੇ ਡੰਡੇ ਦੇ ਸਹਾਰੇ ਦੇ ਨਾਲ ਚੱਲਦੇ ਆ। ਲੇਕਿਨ ਯਾਰ, 65 ਸਾਲ ਦੀ ਉਮਰ ਦੇ ਵਿੱਚ ਇੱਕ ਦੀ ਦੋ ਦੋ ਗੋਲਡ ਮੈਡਲ ਜਿੱਤ ਲਏ ਹੈ, ਔਰ ਦੇਖੋ ਜੀ, ਇੱਕ 800 ਮੀਟਰ ਦੀ ਦੌੜ ਦੇ ਵਿੱਚ ਗੋਲਡ ਮੈਡਲ ਜਿੱਤਿਆ ਔਰ ਦੂਸਰੇ ਜਿਹੜਾ ਗੋਲਡ ਮੈਡਲ ਉਹ ਗੋਲਾ ਸੁੱਟਣ ਦੇ ਵਿੱਚ ਉਹਨਾਂ ਨੇ ਜਿੱਤਿਆ, ਤੇ ਬੜੀ ਮਾਣ ਵਾਲੀ ਗੱਲ ਹੈ, ਬੜੇ ਫਖਰ ਵਾਲੀ ਗੱਲ ਹੈ। ਔਰ ਸਰਦਾਰ ਜੀ ਨੇ 65 ਸਾਲ ਦੀ ਉਮਰ ਦੇ ਵਿੱਚ ਖਾਲਸੇ ਦਾ ਨਾਮ ਰੋਸ਼ਨ ਕੀਤਾ, ਨਿਸ਼ਾਨ ਸਾਹਿਬ ਦਾ ਨਾਮ ਰੋਸ਼ਨ ਕੀਤਾ, ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ, ਤੇ ਮੈਂ ਉਹਨਾਂ ਨੂੰ ਸਲਾਮ ਪੇਸ਼ ਕਰਦਾ। ਦੇਖੋ ਜੀ, ਨੇਪਾਲ ਦੇ ਲੋਕ ਸਿੱਖਾਂ ਸਰਦਾਰਾਂ ਦੀ ਇੰਨੀ ਇੱਜ਼ਤ ਕਿਉਂ ਕਰਦੇ ਨੇ? ਬੜਾ ਵੱਡਾ ਸਵਾਲ ਹੈ ਕਿ ਕਹਿੰਦੇ ਆ ਕਿ ਨੇਪਾਲ ਦੇ ਲੋਕ ਜਿੱਥੇ ਵੀ ਸਿੱਖ ਸਰਦਾਰ ਨੂੰ ਦੇਖਦੇ ਨੇ ਤੇ ਉਹ ਕਹਿੰਦੇ ਨੇ ਸਾਡਾ ਦਿਲ ਕਰਦਾ ਹੈ ਕਿ ਉਹਨਾਂ ਦੀ ਪੈਰਾਂ ਦੀ ਮਿੱਟੀ ਜਿਹੜੀ ਹੈ ਅਸੀਂ ਆਪਣੇ ਮੱਥੇ ਦੇ ਉੱਤੇ ਲਗਾ ਲਈਏ। ਕਿਉਂ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਕੌਮ ਵਾਸਤੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਤੇ ਨੇਪਾਲ ਇੱਕ ਆਫੀਸ਼ੀਅਲ ਹਿੰਦੂ ਕੰਟਰੀ ਹੈ। ਯਾਨੀ ਕਿ ਹਿੰਦੂ ਧਰਮ ਨੂੰ ਬਚਾਉਣ ਵਾਲੇ ਕੌਣ ਸੀ? ਗੁਰੂ ਤੇਗ ਬਹਾਦਰ ਜੀ। ਤੇ ਨੇਪਾਲ ਜਿਹੜਾ ਹੈ ਉਹ ਆਫੀਸ਼ੀਅਲ ਇੱਕ ਹਿੰਦੂ ਕੰਟਰੀ ਹੈ ਔਰ ਨੇਪਾਲ ਦੇ ਲੋਕ ਇਹ ਸਮਝਦੇ ਆ ਕਿ ਸਾਡਾ ਧਰਮ ਜਿਹੜਾ ਉਹ ਬਚਾਉਣ ਵਾਲੇ ਸਿੱਖ ਨੇ, ਸਰਦਾਰ ਨੇ, ਸਿੱਖਾਂ ਦੇ ਗੁਰੂ ਨੇ, ਇਸੇ ਲਈ ਉਹ ਸਿੱਖ ਕੌਮ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਨੇ। ਇਹਨੂੰ ਕਹਿੰਦੇ ਜੀ ਮਾਨ ਸਨਮਾਨ, ਹਕੀਕੀ ਮਾਨ ਸਨਮਾਨ। ਜਿੱਥੇ ਮਾਨ ਸਨਮਾਨ ਦੇਣਾ ਚਾਹੀਦਾ ਸੀ ਉੱਥੇ ਤੇ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਨਹੀਂ ਜਾ ਰਿਹਾ, ਲੇਕਿਨ ਨੇਪਾਲ ਦੇ ਲੋਕਾਂ ਨੂੰ ਪਤਾ ਹੈ ਕਿ ਕੁਰਬਾਨੀ ਜਿਹੜੀ ਹੈ ਉਹਦੀ ਕਿਸਰਾ ਅਸੀਂ ਇੱਜ਼ਤ ਕਰਨੀ ਹੈ। ਬਾਕੀ ਇਹਨਾਂ ਨੂੰ ਵੀ ਚਾਹੀਦਾ ਸੀ ਕਿ ਜਿਹੜੀ ਪੱਗ ਹੈ, ਜਿਹੜੀ ਕੁਰਬਾਨੀ ਹੈ ਉਹਨੂੰ ਮੰਨਣ, ਲੇਕਿਨ ਇਹਨਾਂ ਨੇ ਨਹੀਂ ਮੰਨਿਆ। ਲੇਕਿਨ ਉਹ ਜਿਹੜੇ ਨੇਪਾਲ ਦੇ ਲੋਕ ਹੈ ਉਹਨਾਂ ਨੇ ਉਸ ਕੁਰਬਾਨੀ ਨੂੰ ਯਾਦ ਰੱਖਦੇ ਨੇ ਔਰ ਯਾਦ ਰੱਖ ਕੇ ਸਿੱਖਾਂ ਨੂੰ ਇੱਜ਼ਤ ਦਿੰਦੇ ਨੇ, ਸਿੱਖਾਂ ਨੂੰ ਮਾਣ ਦਿੰਦੇ ਨੇ, ਸਨਮਾਨ ਦਿੰਦੇ ਨੇ।
ਬਾਕੀ ਬਹੁਤ ਵੱਡੀ ਗੱਲ ਹੈ ਕਿ 65 ਸਾਲ ਦੀ ਉਮਰ ਦੇ ਵਿੱਚ ਸਰਦਾਰ ਜੀ ਨੇ ਇੱਕ ਨਹੀਂ ਦੋ ਦੋ ਮੈਡਲ ਜਿੱਤੇ ਨੇ ਸਰਦਾਰ ਜੀ ਨੂੰ ਐਂਡ ਦੇ ਉੱਤੇ ਫਿਰ ਬਹੁਤ ਬਹੁਤ ਮੁਬਾਰਕ ਹੋਵੇ। ਖੈਰ ਵੀਡੀਓ ਦੇਖ ਕੇ ਜੋ ਮੈਨੂੰ ਲੱਗਦਾ ਸੀ ਮੈਂ ਆਪਣੇ ਵੀਰਾਂ ਨੂੰ ਦੱਸਦਾ ਹੈ, ਜੋ ਮੇਰੇ ਵੀਰਾਂ ਨੂੰ ਲੱਗਦਾ ਹੈ ਉਹ ਮੈਨੂੰ ਕਮੈਂਟ ਦੇ ਵਿੱਚ ਲਾਜ਼ਮੀ ਦੱਸਣ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ, ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।